वाहे गुरु धन वाहे गुरु एक ओंकार सतनाम करता पुरख निर्भो निर्वैर अकाल मूर्त अजूनी सैवं गुर प्रसाद जप आदि सच जुगाद सच है भी सच नानक हो सी भी सच ज्ञान ध्यान किछ कर्म न जाना सार न जाना तेरी सब ते वड्डा सतगुर नानक जिन कल राखी मेरी सत संगत सारे जपो श्री वाहेगुरु वडभागी हो बड़ा ही सोहना समा सतगुरां ने बख्शे गुरु नानक साहब जी दे 550 साल गुरपुरब नूं समर्पित इस समागम श्री गुरु ग्रंथ साहब जी दे पहले प्रकाश पुरब नूं समर्पित इस समागम जिथे जिथे संगतां बैठीआं चाहे इस पंडाल विच चाहे चैनलां राही देसां प्रदेशां विच आओ सारे जुड़ जाइए जिहड़े बाहर हन वह भी आ जाओ दरबार दे विच बख्शिशां लैण दा वेला है थोड़ा समा जिहड़ा मालक ने बख्शिया सारे मिल के गुरु नानक दे गुण गाइए सारियां ने मिल के अज गुण गाने हन गुरु नानक दे पता नहीं किदा गाविया गुरु नानक सुन लवे ते सारियां दी हाजरी लेखे विच लग जावे उचारण करो श्री वाहेगुरु आओ सारे मिल के थोड़ा जिहा समा बाकी है मिल के हाजरियां लवाइए गुरु अमरदास सच्चे पातशाह जी का उचारण किया ये शब्द जो आपने हुण श्रवण करना है हर जियो कृपा करो तुम प्यारे सतगुर दाता मेल मिलावो हर नाम देवो आधारे गुरु अमरदास सच्चे पातशाह जी दे इस सोहणे गुरुद्वारे साहब जी दे वेड़े विच तुसीं बैठे हो गुरु नानक दा गुरु अमरदास जी दा घर बहुत वड्डा है आखो श्री वाहेगुरु निमाणियां दा माण नितानियां दे तान नियोटियां दी ओट नियासरियां दे आसरे निलज्जियां दी लज निपत्तियां दी पत नितरियां दी तर इक वेरा आखो तन गुरु अमरदास पल्ले अमरदास गुण तेरे तेरी उपमा तोहे बण आओ सारे मिल के हाजरियां लवाओ जिथे जिथे कोई बैठा है कोई संगत विच बैठा है कोई जोड़ियां दी सेवा कर रहा है कोई जल दी कोई लंगर दी कोई रसना खाली ना रवे ला लो हाजरियां हर जियो कृपा करो हर जियो कृपा करो कृपा करो तुम प्यारे हर जियो कृपा करो हर जियो कृपा करो तुम प्यारे कृपा करो तुम प्यारे हर जियो कृपा करो हर जियो कृपा करो कृपा
करो तुम प्यारे, कृपा करो तुम प्यारे। सतगुर दाता मेल मिलाओ, सतगुर दाता मेल मिलाओ, हर नाम देवो आधारे, हर नाम देवो आधारे, हर जियो कृपा करो, हर जियो कृपा करो, कृपा करो तुम प्यारे, कृपा करो तुम प्यारे। बिन सतगुर से मैं बोता दुख लागा, बिन सतगुर से मैं बोता दुख लागा, बिन सतगुर से मैं बोता दुख लागा, बिन सतगुर से जुग जा रे भरमाई, जुग जा रे भरमाई, हम दीन तुम जुग जुग दाते, हम दीन तुम जुग जुग दाते, सब दे दे बुझाई, सब दे दे बुझाई, हर जियो कृपा करो, हर जियो कृपा करो, कृपा करो तुम प्यारे, कृपा करो तुम प्यारे। मनसा मार तुबदा सहज समाणी, मनसा मार दुबदा सहज समाणी, पाया नाम अपारा, पाया नाम अपारा, हर रस चाख मन निर्मल गोवा, हर रस चाख मन बिख काटन हारा, किल बिख काटन हारा, हर जियो कृपा करो, हर जियो कृपा करो, कृपा करो तुम प्यारे, कृपा करो तुम प्यारे। सतगुर दाता मेल मिलाओ, जपो सतगुर दाता मेल मिलाओ, हर नाम देहो आधारे, हर जियो कृपा करो, हर जियो कृपा करो तुम प्यारे, कृपा करो तुम प्यारे।
ਸ਼ਬਦ ਮਰੋ ਫਿਰ ਜੀਵੋ ਸਤ ਹੀ ਸ਼ਬਦ ਮਰੋ ਫਿਰ ਜੀਵੋ ਸਤ ਹੀ ਸ਼ਬਦ ਮਰੋ ਫਿਰ ਜੀਵੋ ਸਤ ਹੀ ਸ਼ਬਦ ਮਰਨ ਨਾ ਹੋਈ ਤਾਂ ਫਿਰ ਮਰਨ ਨਾ ਹੋਈ ਅੰਮ੍ਰਿਤ ਨਾਮ ਸਦਾ ਮਨ ਮੀਠਾ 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 ਸਭ ਤੇ ਪਾਵੇ ਕੋਈ ਸਭ ਤੇ ਪਾਵੇ ਕੋਈ ਹਰ ਜੀਉ ਕਿਰਪਾ ਕਰੋ ਹਰ ਜੀਉ ਕਿਰਪਾ ਕਰੋ ਕਿਰਪਾ ਕਰੋ ਤੁਮ ਪਿਆਰੇ ਕਿਰਪਾ ਕਰੋ ਤੁਮ ਪਿਆਰੇ ਹਰ ਜੀਉ ਕਿਰਪਾ ਕਰੋ ਹਰ ਜੀਉ ਕਿਰਪਾ ਕਰੋ ਰੱਖੀ ਹੱਥ ਆਪਣੇ ਸਾਰੇ ਜਪ ਰੱਖੀ ਹੱਥ ਆਪਣੇ ਦਾਤੇ ਦਾਤ ਰੱਖੀ ਹੱਥ ਆਪਣੇ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਪਾਵੇ ਤਿਸ ਦੇ ਜਿਸ ਪਾਵੇ ਤਿਸ ਦੇ ਨਾਨਕ ਨਾਮ ਰਤੇ ਸੁਖ ਪਾਇਆ ਨਾਨਕ ਨਾਮ ਰਤੇ ਸੁਖ ਪਾਇਆ ਨਾਨਕ ਨਾਮ ਰਤੇ ਸੁਖ ਪਾਇਆ ਦਰਕੇ ਜਾਪੇ ਸੇ ਦਰਕੇ ਜਾਪੇ ਸੇ ਹਰ ਜੀਉ ਕਿਰਪਾ ਕਰੋ ਹਰ ਜੀਉ ਕਿਰਪਾ ਕਰੋ ਕਿਰਪਾ ਕਰੋ ਤੁਮ ਪਿਆਰੇ ਕਿਰਪਾ ਕਰੋ ਤੁਮ ਪਿਆਰੇ ਸਤਿਗੁਰ ਦਾਤਾ ਮੇਲ ਮਿਲਾਓ ਜਪੋ ਸਤਿਗੁਰ ਦਾਤਾ ਮੇਲ ਕਿਰਪਾ ਕਰੋ ਹਰ ਜੀਉ ਕਿਰਪਾ ਕਰੋ ਕਿਰਪਾ ਕਰੋ ਤੁਮ ਪਿਆਰੇ ਕਿਰਪਾ ਕਰੋ ਤੁਮ ਪਿਆਰੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਾਰੇ ਜਪੋ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਦਾਤੇ ਦਾਤ ਰੱਖੀ ਹੱਥ ਆਪਣੇ ਰੱਖੀ ਹੱਥ ਆਪਣੇ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਪਾਵੇ ਦਿਸਦੇ ਜਿਸ ਪਾਵੇ ਦਿਸਦੇ ਨਾਨਕ ਨਾਮ ਰਤੇ ਸੁਖ ਪਾਇਆ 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 ਦਰਗੇ ਜਾ ਪੇਸੇ ਹਰ ਜੀਉ ਕਿਰਪਾ ਕਰੋ ਹਰ ਜੀਉ ਕਿਰਪਾ ਕਰੋ ਕਿਰਪਾ ਕਰੋ ਤੁਮ ਪਿਆਰੇ ਹਰ ਜੀਉ ਕਿਰਪਾ ਕਰੋ ਹਰ ਜੀਉ ਕਿਰਪਾ ਕਰੋ ਕਿਰਪਾ ਕਰੋ ਤੁਮ ਪਿਆਰੇ ਕਿਰਪਾ ਕਰੋ ਤੁਮ ਪਿਆਰੇ ਕਰੋ ਤੁਮ ਪਿਆਰੇ ਸਾਰੇ ਬੋਲੋ ਕਿਰਪਾ ਕਰੋ ਤੁਮ ਪਿਆਰੇ ਕਿਰਪਾ ਕਰੋ ਤੁਮ ਪਿਆਰੇ ਕਿਰਪਾ ਕਰੋ ਤੁਮ ਪਿਆਰੇ ਕਿਰਪਾ ਕਰੋ ਤੁਮ ਪਿਆਰੇ ਇਸ ਸ਼ਬਦ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਹਰ ਜੀਓ ਕਿਰਪਾ ਕਰੋ ਤੁਮ ਪਿਆਰੇ ਹੇ ਮੇਰੇ ਹਰੀ ਹੇ ਅਕਾਲ ਪੁਰਖ ਪਰਮੇਸ਼ਰ ਜੀ ਮੇਰੇ ਜੀਵ 'ਤੇ ਕਿਰਪਾ ਕਰੋ ਪਰਮਾਤਮਾ ਦੀ ਸਭ ਤੋਂ ਵੱਡੀ ਕਿਰਪਾ ਉਸ 'ਤੇ ਹੁੰਦੀ ਹੈ ਜਿਸ ਨੂੰ ਜੀਵਨ ਵਿੱਚ ਪੂਰਾ ਸਤਿਗੁਰੂ ਮਿਲ ਜਾਂਦਾ ਹੈ ਪਿਆਰ ਨਾਲ ਜਪੋ ਸ੍ਰੀ ਅਕਾਲ ਪੁਰਖ ਪਰਮਾਤਮਾ ਤੱਕ ਪਹੁੰਚਣ ਲਈ ਸਤਿਗੁਰ ਇੱਕ ਮਾਧਿਅਮ ਹੈ ਜਿਹਨੂੰ ਜੀਵਨ ਵਿੱਚ ਪੂਰਾ ਗੁਰੂ ਮਿਲ ਜਾਂਦਾ ਹੈ ਪੂਰਾ ਗੁਰੂ ਉਸ ਜੀਵ ਆਤਮਾ ਨੂੰ ਪਰਮਾਤਮਾ ਨਾਲ ਮਿਲਾ ਦਿੰਦਾ ਹੈ ਉਚਾਰਨ ਕਰੋ ਸ੍ਰੀ ਹਰ ਜੀਓ ਕਿਰਪਾ ਕਰੋ ਤੁਮ ਪਿਆਰੇ ਸਤਿਗੁਰ ਦਾਤਾ ਮੇਲ ਮਿਲਾਓ ਮੈਨੂੰ ਦਾਤਾ ਸਤਿਗੁਰੂ ਮਿਲਾਓ ਜਿਹੜਾ ਦਾਤਾ ਹੋਵੇ ਅਤੇ ਸਭ ਤੋਂ ਵੱਡਾ ਦਾਤਾ ਕੌਣ ਹੈ ਆਖੋ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਤਾਈਏ ਬਾਣੀ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਖਿਆ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਲ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਵੱਡਾ ਕਿਉਂ ਆਖਿਆ ਗੁਰੂ ਨਾਨਕ ਜੈਸੀ ਨਿਮਰਤਾ ਹੋਰ ਕਿਸੇ ਕੋਲ ਨਹੀਂ ਪਿਆਰ ਨਾਲ ਜਪੋ ਸ੍ਰੀ ਨਿਮਰਤਾ ਪਰਮੇਸ਼ਰ ਦਾ ਖਜ਼ਾਨਾ ਹੈ
ਜਦੋਂ ਮੁਲਤਾਨ ਦੀ ਧਰਤੀ 'ਤੇ ਗੁਰੂ ਨਾਨਕ ਸਾਹਿਬ ਗਏ, ਸਾਰੇ ਹੀ ਪੀਰਾਂ ਨੇ ਮਿਲ ਕੇ ਸਲਾਹ ਕੀਤੀ ਬਈ ਗੁਰੂ ਨਾਨਕ ਨੂੰ ਮੁਲਤਾਨ ਵਿੱਚੋਂ ਕੱਢੋ। ਤਾਂ ਇੱਕ ਦੁੱਧ ਦਾ ਕਟੋਰਾ ਭਰ ਕੇ ਬਹਾਵਲ ਹੱਕ ਨੇ ਨੌਕਰ ਦੇ ਹੱਥ ਗੁਰੂ ਨਾਨਕ ਵੱਲ ਭੇਜਿਆ। ਮਰਦਾਨਾ ਬੜਾ ਖੁਸ਼ ਹੋ ਗਿਆ, ਸੱਚੇ ਪਾਤਸ਼ਾਹ ਬਾਬਾ ਅਜੇ ਤਾਂ ਆ ਕੇ ਬੈਠੇ ਹੀ ਸਾਂ ਕਿ ਪੀਣ ਨੂੰ ਦੁੱਧ ਵੀ ਆ ਗਿਆ। ਮਰਦਾਨਿਆਂ, ਇਹ ਦੁੱਧ ਸਾਡੇ ਪੀਣ ਲਈ ਨਹੀਂ ਆਇਆ, ਇਹ ਦੁੱਧ ਸਾਨੂੰ ਮੁਲਤਾਨ ਦੀ ਧਰਤੀ ਤੋਂ ਕੱਢਣ ਵਾਸਤੇ ਆਇਆ। ਬਹਾਵਲ ਹੱਕ ਨੇ ਦੁੱਧ ਦਾ ਕਟੋਰਾ ਇਸ ਵਾਸਤੇ ਭਰ ਕੇ ਭੇਜਿਆ ਕਿ ਜਿਸ ਤਰ੍ਹਾਂ ਇਸ ਦੁੱਧ ਵਿੱਚ, ਇਸ ਕਟੋਰੇ ਵਿੱਚ ਹੋਰ ਦੁੱਧ ਦੀ ਸਮਾਈ ਨਹੀਂ, ਨਾਨਕ ਮੁਲਤਾਨ ਵੀ ਪੀਰਾਂ ਨਾਲ ਭਰਿਆ, ਤੇਰੀ ਇੱਥੇ ਕੋਈ ਸਮਾਈ ਨਹੀਂ, ਜਾ ਚਲਾ ਜਾ। ਅਤੇ ਗੁਰੂ ਨਾਨਕ ਸਾਹਿਬ ਨੇ ਹੱਥ ਉੱਤੇ ਕੀਤਾ, ਚਮੇਲੀ ਦਾ ਫੁੱਲ ਆ ਦੁੱਧ ਦੇ ਕਟੋਰੇ 'ਤੇ ਟਿਕਾ ਦਿੱਤਾ। ਬਾਬੇ ਕੱਢ ਕਰ ਬਗਲ 'ਤੇ ਚਮੇਲੀ ਦੁੱਧ ਵਿੱਚ ਮਿਲਾਏ, ਆਖਿਆ ਜਾ ਲੈ ਜਾ। ਜਿਸ ਵੇਲੇ ਗੁਰੂ ਨਾਨਕ ਸਾਹਿਬ ਨੇ ਚਮੇਲੀ ਦਾ ਉਹ ਫੁੱਲ ਰੱਖਿਆ ਦੁੱਧ ਦੇ ਕਟੋਰੇ 'ਤੇ, ਅਤੇ ਨਾਲ ਬਚਨ ਕੀਤਾ, ਬਹਾਵਲ ਹੱਕ ਨੂੰ ਕਹਿ ਦੇਈ ਜਿਸ ਤਰ੍ਹਾਂ ਇਸ ਫੁੱਲ ਨੇ ਦੁੱਧ ਦੇ ਕਟੋਰੇ 'ਤੇ ਆਪਣੀ ਥਾਂ ਆਪੇ ਬਣਾ ਲਈ ਹੈ, ਦੁੱਧ ਨੂੰ ਗਿਰਾ ਵੀ ਨਹੀਂ ਰਿਹਾ ਅਤੇ ਖੁਸ਼ਬੂ ਵੀ ਦੇ ਰਿਹਾ, ਅਤੇ ਨਾਨਕ ਤੁਹਾਨੂੰ ਕੋਈ ਤੰਗ ਨਹੀਂ ਕਰਨ ਆਇਆ, ਨਾਨਕ ਤੁਹਾਨੂੰ ਨਿਮਰਤਾ ਦੀ ਖੁਸ਼ਬੂ ਦੇਣ ਆਇਆ। ਅਤੇ ਗੁਰੂ ਨਾਨਕ ਸਾਹਿਬ ਨੇ ਆਖਿਆ, ਆਪਣੀ ਥਾਂ ਅਸੀਂ ਆਪੇ ਬਣਾ ਲਵਾਂਗੇ ਮੁਲਤਾਨ ਵਿੱਚ। ਉਤਾਰਨ ਕਰੋ ਸ੍ਰੀ, ਫਿਰ ਜਪੋ ਸ੍ਰੀ। ਬਹਾਵਲ ਹੱਕ ਨੇ ਤਾਂ ਪ੍ਰਸ਼ਨ ਕੀਤਾ ਸੀ ਨਾ, ਪਹਿਲੀ ਕੀਤੀ ਸੀ, ਗੁਰੂ ਨਾਨਕ ਨੇ ਸੋਹਣਾ ਉੱਤਰ ਜਦੋਂ ਦਿੱਤਾ ਤਾਂ ਸਾਰੇ ਪੀਰ ਗੁਰੂ ਨਾਨਕ ਦੇ ਚਰਨਾਂ ਵਿੱਚ ਆ ਕੇ ਖੜੋ ਗਏ। ਬਹਾਵਲ ਹੱਕ ਨੇ ਆਖਿਆ, ਨਾਨਕ ਤੂੰ ਸਾਡਾ ਮਹਿਮਾਨ ਹੈ, ਸਾਡੇ ਸ਼ਹਿਰ ਆਏ ਅਤੇ ਅੱਜ ਦੀ ਰੋਟੀ ਮੇਰੇ ਘਰ। ਗੁਰੂ ਨਾਨਕ ਬੋਲੇ, ਠੀਕ ਹੈ, ਆ ਜਾਵਾਂਗੇ। ਬਹਾਵਲ ਹੱਕ ਨੇ ਕਿਹਾ, ਜਿੱਥੇ ਸ਼ਰਮ ਔਰ ਤਕੱਲਫ ਨਾ ਹੋਵੇ ਨਾ, ਪੁੱਛ ਲੈਣਾ ਵੀ ਬੁਰਾ ਨਹੀਂ, ਦੱਸ ਦੇਣਾ ਵੀ ਬੁਰਾ ਨਹੀਂ, ਰਾਤੀ ਰੋਟੀ ਨਾਲ ਸਬਜ਼ੀ ਕਿਹੜੀ ਬਣਾਵਾਂ। ਗੁਰੂ ਨਾਨਕ ਸਾਹਿਬ ਹੱਸ ਕੇ ਕਹਿਣ ਲੱਗੇ, ਤੇਰੀ ਮਰਜ਼ੀ, ਪਰ ਇੱਕ ਸ਼ੈ ਮੇਰੀ ਮਰਜ਼ੀ ਨਾਲ ਜ਼ਰੂਰ ਬਣਾਵੀਂ, ਮੇਰੀ ਥਾਲ ਵਿੱਚ ਰੱਖੀ। ਕੀ? ਗੁਰੂ ਨਾਨਕ ਬੋਲੇ, ਇੱਕ ਪਾਈਆ ਗਰੀਬੀ ਦਾ ਜ਼ਰੂਰ ਰੱਖੀ, ਗਰੀਬੀ ਜ਼ਰੂਰ ਨਾਲ ਰੱਖੀ। ਬੜਾ ਹੈਰਾਨ ਹੋਇਆ, ਮਹਾਰਾਜ ਇਹ ਗਰੀਬੀ ਕਿਹੜੀ ਸਬਜ਼ੀ ਹੈ, ਪਹਿਲੀ ਵਾਰੀ ਨਾ ਸੁਣਿਆ, ਮਿਲਦੀ ਕਿੱਥੋਂ ਹੈ, ਇਹ ਵੀ ਦੱਸ ਦਿਓ। ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਗਰੀਬੀ ਦਾ ਮਤਲਬ ਭੁੱਖ ਮਰੀ ਜਾਂ ਕੰਗਾਲੀ ਨਹੀਂ, ਗੁਰੂ ਨਾਨਕ ਦੇ ਘਰ ਵਿੱਚ ਗਰੀਬੀ ਦਾ ਮਤਲਬ ਹੈ ਨਿਮਰਤਾ। ਉਚਾਰਨ ਕਰੋ ਸ੍ਰੀ, ਕਰ ਕਿਰਪਾ ਜਿਸਕੇ ਹਿਰਦੇ ਗਰੀਬੀ ਵਸਾਵੈ, ਨਾਨਕ ਇਹਾਂ ਮੁਕਤ ਅੱਗੇ ਸੁਖ ਪਾਵੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਬਹਾਵਲ ਹੱਕ ਤੇਰੀ ਪਹੁੰਚ ਕਿੱਥੋਂ ਤੱਕ ਹੈ? ਕਹਿਣ ਲੱਗਾ, ਜਦੋਂ ਮੈਂ ਨਮਾਜ਼ ਪੜ੍ਹਨ ਬੈਠਣਾ ਨਾ, ਮੈਨੂੰ ਆਵਾਜ਼ਾਂ ਆਉਂਦੀਆਂ, ਕੁਛ ਮੰਗ ਲੈ, ਕੁਛ ਮੰਗ ਲੈ, ਪਰ ਮੈਂ ਅੱਜ ਤੱਕ ਖੁਦਾ ਕੋਲੋਂ ਕੁਝ ਨਹੀਂ ਮੰਗਿਆ। ਅਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਜੇ ਨਹੀਂ ਮੰਗਿਆ ਨਾ, ਅੱਜ ਮੰਗ ਲਈ, ਇੱਕ ਪਾਈਆ ਗਰੀਬੀ ਦਾ ਮੰਗ ਲਈ ਖੁਦਾ ਤੋਂ, ਠੀਕ ਹੈ, ਪਰ ਆ ਜਾਓਗੇ ਨਾ ਵਕਤ 'ਤੇ ਰੋਟੀ 'ਤੇ? ਸਾਹਿਬ ਕਹਿਣ ਲੱਗੇ, ਆ ਜਾਵਾਂਗੇ। ਸਮਾਂ ਹੋਇਆ, ਬਹਾਵਲ ਹੱਕ ਨਮਾਜ਼ ਪੜ੍ਹਨ ਬੈਠਾ, ਆਵਾਜ਼ ਆਈ, ਫਕੀਰ ਕੁਛ ਮੰਗ। ਕਹਿਣ ਲੱਗਾ, ਯਾ ਖੁਦਾ, ਤੂੰ ਰੋਜ਼ ਆਖਣਾ ਮੰਗ, ਮੈਂ ਕਦੇ ਨਹੀਂ ਮੰਗਿਆ, ਅੱਜ ਮੰਗਣ ਲੱਗਾ, ਇੱਕ ਪਾਈਆ ਗਰੀਬੀ ਦਾ ਦੇ ਦੇ। ਆਵਾਜ਼ ਆਈ, ਕਿਤੇ ਗੁਰੂ ਨਾਨਕ ਤੇਰੇ ਘਰ ਤਾਂ ਨਹੀਂ ਆ ਗਿਆ? ਉਚਾਰਨ ਕਰੋ ਸ੍ਰੀ, ਗੁਰੂ ਨਾਨਕ ਤੇਰੇ ਘਰ ਤਾਂ ਨਹੀਂ ਆ ਗਿਆ? ਆਖਿਆ, ਮੇਰੇ ਹੀ ਘਰ ਆਇਆ, ਮੈਂ ਉਹਦੀ ਰੋਟੀ ਆਖੀ ਹੈ।
ਤੇ ਉਹ ਆਖਦਾ ਬਈ ਜੀ ਮੈਂ ਰੋਟੀ ਤਾਂ ਖਾਊਂ ਜੇ ਇੱਕ ਪਾਈਆ ਗਰੀਬੀ ਦਾ ਨਾਲ ਰੱਖ, ਕਿਉਂਕਿ ਮੈਂ ਗਰੀਬੀ ਬਗੈਰ ਕਮਜ਼ੋਰ ਹੋ ਜਾਣਾ। ਉਚਾਰਨ ਕਰੋ ਸ੍ਰੀ। ਇੱਥੇ ਗਰੀਬੀ ਦਾ ਮਤਲਬ ਨਿਮਰਤਾ। ਜੇ ਤਦ ਅਕਾਲ ਉਸ ਖੁਦਾ ਦੀ ਆਵਾਜ਼ ਆਈ, ਬਹਾਵਲ ਹੱਕ ਜਬ ਹਮਨੇ ਜੇ ਸ੍ਰਿਸ਼ਟ ਬਣਾਈ, ਜਦੋਂ ਮੈਂ ਧਰਤੀ ਬਣਾਈ ਨਾ ਤਾਂ ਇੱਕ, ਜਬ ਹਮਨੇ ਜੇ ਸ੍ਰਿਸ਼ਟ ਬਣਾਈ ਤਬ ਇੱਕ ਸੇਰ ਗਰੀਬੀ ਆਈ, ਤਦ ਮੈਂ ਇੱਕ ਸੇਰ ਗਰੀਬੀ ਵੀ ਨਾਲ ਬਣਾਈ, ਨਿਮਰਤਾ ਵੀ ਬਣਾਈ। ਪਰ ਜਦੋਂ ਗੁਰੂ ਨਾਨਕ ਧਰਤੀ 'ਤੇ ਜਾਣ ਲੱਗੇ ਨਾ ਸੱਚ ਦਾ ਪ੍ਰਚਾਰ ਕਰਨ ਮੇਰੇ ਹੁਕਮ ਨਾਲ, ਅਤੇ ਕਹਿਣ ਲੱਗੇ ਨਿਰੰਕਾਰ, ਇਸ ਵੇਲੇ ਧਰਤੀ ਦੇ ਜੀਵਾਂ ਨੂੰ ਨਿਮਰਤਾ ਦੀ ਬੜੀ ਲੋੜ ਹੈ, ਸਾਰੇ ਗੋਮੇ ਵਿੱਚ ਫਸੇ ਪਏ ਨੇ। ਉਚਾਰਨ ਕਰੋ ਸ੍ਰੀ। ਸਿੱਧਾਂ ਨੂੰ ਵੇਖ ਲਓ, ਰਿੱਧੀਆਂ ਸਿੱਧੀਆਂ ਦਾ ਮਾਣ, ਜੋਗੀਆਂ ਨੂੰ ਵੇਖ ਲਓ, ਉਹਨਾਂ ਨੂੰ ਆਪਣੇ ਜੋਗ ਜੁਗਤ ਦੀ ਅਭਿਮਾਨ, ਰਾਜਿਆਂ ਨੂੰ ਤੱਕ ਲਓ ਤਾਂ ਉਹਨਾਂ ਨੂੰ ਰਾਜ ਭਾਗ ਦਾ ਅਭਿਮਾਨ, ਵਪਾਰੀਆਂ ਨੂੰ ਤੱਕ ਲਓ ਅਤੇ ਉਹਨਾਂ ਨੂੰ ਪੈਸੇ ਦਾ ਮਾਣ, ਕੋਈ ਵੀ ਤਾਂ ਨਹੀਂ ਬਚਿਆ ਅਹੰਕਾਰ ਤੋਂ। ਉਚਾਰਨ ਕਰੋ ਸ੍ਰੀ। ਇਸ ਵੇਲੇ ਜਗਤ ਜੀਆਂ ਨੂੰ ਨਿਮਰਤਾ ਦੀ ਬੜੀ ਲੋੜ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿੱਤ ਦੁਆਰੇ ਉਭਰੇ ਤਿੱਤੇ ਲਿਓ। ਹੁਣ ਜਿਸ ਤਰ੍ਹਾਂ ਕੋਈ ਉਭਰੇਗਾ ਉਹਨੂੰ ਉਭਾਰਾਂਗਾ, ਪਰ ਨਿਮਰਤਾ ਦਾ ਨਾਲ ਦਿਓ ਨਾ ਖਜ਼ਾਨਾ। ਕਿਤਨਾ ਚਾਹੀਦਾ ਨਿਰੰਕਾਰ ਨੇ ਪੁੱਛਿਆ, ਅਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸਾਰਾ ਹੀ ਜਿਹੜਾ ਇੱਕ ਸੇਰ ਬਣਾਇਆ ਜੀ ਨਾ, ਇਹ ਸਾਰਾ ਹੀ ਮੈਨੂੰ ਦੇ ਦਿਓ। ਆਖਿਆ ਸਾਰਾ ਤੈਨੂੰ ਦੇ ਦੇਵਾਂ ਬਾਕੀਆਂ ਨੂੰ, ਅਤੇ ਫਿਰ ਤਿੰਨ ਪਾ ਅਤੇ ਗੱਲ ਮੁੱਕੀ। ਉਚਾਰਨ ਕਰੋ ਸ੍ਰੀ। ਇਹ ਬਚਨ ਸੰਤ ਬਾਬਾ ਸੁਜਾਨ ਸਿੰਘ ਜੀ ਸੁਣਾਉਂਦੇ ਸਨ। ਕਹਿਣ ਲੱਗੇ, ਤਿੰਨ ਪਾ ਨਾਨਕ ਪਹਿਲਾਂ ਹੀ ਲੈ ਗਿਆ, ਇੱਕ ਪਾ ਮੈਂ ਪਿੱਛੇ ਰੱਖ ਲਿੱਤੀ ਕਿ ਤੇਰੇ ਵਰਗਾ ਫਕੀਰ ਆਵੇ ਅਤੇ ਵਿੱਚੋਂ ਮੈਂ ਕਿਣਕਾ ਦੇ ਦੇਵਾਂ। ਉਚਾਰਨ ਕਰੋ ਸ੍ਰੀ। ਤੀਨ ਪਾਓ ਨਾਨਕ ਲੈ ਲੀਨੀ, ਏਕ ਪਾਓ ਪਾਛੇ ਰੱਖ ਦੀਨੀ। ਏਕ ਪਾਓ ਨਾਨਕ ਲੈ ਜਾਵੇ ਤਾਂ ਸਾਰੀ ਸ੍ਰਿਸ਼ਟੀ ਲੜ ਕੇ ਮਰ ਜਾਵੇ, ਸਾਰੇ ਲੜ ਕੇ ਮਰ ਜਾ। ਅੱਖਾਂ ਖੁੱਲ ਗਈਆਂ। ਨਿਰੰਕਾਰ ਦੇ ਖਜ਼ਾਨੇ ਦੇ ਤਿੰਨ ਹਿੱਸੇ ਗੁਰੂ ਨਾਨਕ ਲਈ ਬੈਠੇ। ਬਹਾਵਲ ਹੱਕ ਉੱਠਿਆ ਅਤੇ ਆ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਡੰਡੌਤ ਵਿੱਚ ਪੈ ਗਿਆ। ਉਚਾਰਨ ਕਰੋ ਸ੍ਰੀ। ਬਾਬਾ ਮੈਨੂੰ ਕਿਆ ਪਤਾ ਕਿ ਅੱਜ ਰੱਬ, ਅੱਜ ਖੁਦਾ ਗੁਰੂ ਨਾਨਕ ਦੇ ਰੂਪ ਵਿੱਚ ਮੈਨੂੰ ਉਤਾਰਨ ਲਈ ਮੇਰੇ ਘਰ ਆਇਆ, ਅਤੇ ਮੈਂ ਪਿਆ ਸਮਝਣਾ ਕਿ ਨਾਨਕ ਮਾਮੂਲੀ ਜਿਹਾ ਫਕੀਰ ਹੈ। ਅੱਖਾਂ ਖੁੱਲ ਗਈਆਂ ਨਾ। ਕਈ ਅੱਜ ਵੀ ਭੁੱਲੇ ਹੈਣ ਜਿਹੜੇ ਆਖਦੇ ਨੇ ਗੁਰੂ ਨਾਨਕ ਸਾਹਿਬ ਦੇ ਉੱਪਰ, ਉਹਨਾਂ ਦੇ ਜੀਵਨ ਉੱਤੇ, ਉਹਨਾਂ ਦੀ ਬਾਣੀ ਉੱਤੇ ਕਿੰਤੂ ਪਰੰਤੂ ਕਰਦੇ ਨੇ। ਉਚਾਰਨ ਕਰੋ ਸ੍ਰੀ। ਗੁਰੂ ਨਾਨਕ ਆਪ ਨਿਰੰਕਾਰ ਸੀ। ਬਾਣੀ ਕਹਿ ਰਹੀ ਹੈ, ਆਪ ਨਰਾਇਣ ਕਲਾ ਤਾਰ, ਜਗ ਮੈਂ ਪਰਵਰਿਓ ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰੇ। ਬਹਾਵਲ ਹੱਕ ਚਰਨਾਂ 'ਤੇ ਟੱਠਾ, ਬੋਲਿਆ ਬਾਬਾ ਮੈਂ ਭੁੱਲ ਗਿਆ। ਗੁਰੂ ਨਾਨਕ ਬੋਲੇ, ਤੂੰ ਭੁੱਲਿਆ ਅਤੇ ਮੈਂ ਤੈਨੂੰ ਬਖਸ਼ਿਆ, ਮੈਂ ਤਾਂ ਲੇਖਾ ਕਿਸੇ ਦਾ ਕਰਨਾ ਹੀ ਨਹੀਂ। ਉਚਾਰਨ ਕਰੋ ਸ੍ਰੀ। ਜਿਹਨੇ ਇੱਕ ਵਾਰਾਂ ਕਹਿ ਦਿੱਤਾ ਮੈਂ ਭੁੱਲਿਆ, ਭੁੱਲ ਗਿਆ ਅਤੇ ਮੈਂ ਉਹਨੂੰ ਬਖਸ਼ਿਆ। ਗੁਰੂ ਨਾਨਕ ਸਾਹਿਬ ਨੇ ਸੁਮਤ ਦਿੱਤੀ, ਬਹਾਵਲ ਹੱਕ, ਜੇ ਰਿੱਧੀਆਂ ਸਿੱਧੀਆਂ ਕੋਈ ਸ਼ਕਤੀਆਂ ਮਿਲ ਜਾਣ, ਉਹਨਾਂ ਦਾ ਦੁਰਉਪਯੋਗ ਨਾ ਕਰੋ, ਸਤ ਉਪਯੋਗ ਕਰੋ। ਨਾਲੇ ਜਦੋਂ ਕਿਸਾਨ ਦੀ ਖੇਤੀ ਤਿਆਰ ਹੋ ਜਾਂਦੀ ਹੈ ਨਾ ਫਸਲ, ਉਹ ਫਿਰ ਵਾੜੀ ਲਾ ਦਿੰਦਾ ਆਪਣੀ ਫਸਲ ਨੂੰ। ਕਿਉਂ? ਮਤੇ ਕੋਈ ਪਸ਼ੂ ਡੰਗਰ ਮੇਰੀ ਖੇਤੀ ਵਿੱਚ ਨਾ ਵੜ ਜਾਵੇ, ਮੇਰੀ ਖੇਤੀ ਖਰਾਬ ਨਾ ਹੋ ਜਾਵੇ, ਮੇਰੀ ਮਿਹਨਤ ਨਾ ਖਰਾਬ ਹੋ ਜਾਵੇ। ਇਸੇ ਤਰ੍ਹਾਂ ਨਾਮ ਜਪਣ ਵਾਲਾ ਜਦੋਂ ਨਾਮ ਜਪਦਾ ਹੈ ਅਤੇ ਆਪਣੇ ਜਪ ਤਪ ਸਿਮਰਨ ਭਜਨ ਨੂੰ ਨਿਮਰਤਾ ਦੀ ਵਾੜੀ ਲਾ ਦਿੰਦਾ, ਮਤੇ ਹੰਕਾਰ ਰੂਪੀ ਪਸ਼ੂ ਅੰਦਰ ਨਾ ਆ ਜਾਵੇ। ਉਚਾਰਨ ਕਰੋ ਸ੍ਰੀ। ਭਾਵੇਂ ਕਿਤਨਾ ਕੋਈ ਹੋਵੇ ਨਾ,
ਪਤਾ ਨਹੀਂ ਇਹ ਹੰਕਾਰ ਮਨ ਵਿੱਚ ਕਿੱਥੋਂ ਅੰਦਰ ਵੜ ਜਾਂਦਾ। ਬਿਮਾਰੀ ਆਉਣ ਵਿੱਚ ਵਕਤ ਨਹੀਂ ਲੱਗਦਾ, ਬਿਮਾਰੀ ਦੇ ਜਾਣ ਨੂੰ ਵਕਤ ਲੱਗਦਾ। ਉਚਾਰਨ ਕਰੋ ਸ੍ਰੀ ਅਤੇ ਸਾਹਿਬ ਆਖਦੇ ਨੇ ਹੋਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਜਿਹੜਾ ਗੁਰੂ ਕੇ ਸ਼ਬਦ ਦੀ ਕਮਾਈ ਕਰੇਗਾ ਉਹਦੇ ਹੋਮੇ ਦਾ ਰੋਗ ਚਲਾ ਜਾਏਗਾ। ਉਚਾਰਨ ਕਰੋ ਸ੍ਰੀ। ਤਾਂ ਆਪਾਂ ਜੋ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾ ਰਹੇ ਹਾਂ, ਤਿੰਨ ਬਚਨ ਮੇਰੇ ਗੁਰੂ ਨਾਨਕ ਸਾਹਿਬ ਨੇ, ਤਿੰਨ ਉਪਦੇਸ਼ ਆਪਣੇ ਗੁਰਸਿੱਖਾਂ ਨੂੰ ਦਿੱਤੇ। ਪਹਿਲਾ, ਨਾਮ ਜਪੋ। ਦੂਜਾ, ਧਰਮ ਦੀ ਕਿਰਤ ਕਰੋ। ਅਤੇ ਤੀਜਾ, ਵੰਡ ਕੇ ਛਕੋ। ਧੰਨ ਬਾਬਾ ਆਨੰਦ ਸਿੰਘ ਜੀ ਬਚਨ ਕਰਦੇ ਸਨ, ਵੰਡ ਕੇ ਛਕਣਾ ਬੰਦਗੀ ਹੈ। ਆ ਸਿੱਖ ਕਿਰਤ ਕਮਾਈ ਕਰਦਾ, ਉਹਦੇ ਵਿੱਚੋਂ ਦਸਵੰਤ ਕੱਢਦਾ ਅਤੇ ਗੁਰੂ ਘਰ ਵਿੱਚ ਸੇਵਾ ਵਿੱਚ ਲਾਉਂਦਾ। ਕਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਪਹਿਲਾ ਨਾਮ ਜਪਣਾ, ਦੂਜਾ ਧਰਮ ਦੀ ਕਿਰਤ ਕਰਨਾ ਅਤੇ ਤੀਜਾ ਵੰਡ ਕੇ ਛਕਣਾ। ਵੰਡ ਕੇ ਛਕਣਾ ਬੰਦਗੀ ਹੈ, ਦਿਖਾ ਕੇ ਖਾਣਾ ਸ਼ਰਮਿੰਦਗੀ ਹੈ ਅਤੇ ਲੁਕੋ ਕੇ ਖਾਣਾ ਗੰਦਗੀ ਹੈ। ਉਚਾਰਨ ਕਰੋ ਸ੍ਰੀ। ਤਾਂ ਆਓ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਣ ਆਏ ਹੋ ਸਤਸੰਗੀਓ, ਸਾਰੇ ਮਿਲ ਕੇ ਗੁਰੂ ਨਾਨਕ ਦੀ ਉਸਤਤ ਗਾਵੀਏ ਇਸ ਸ਼ਬਦ ਦੁਆਰਾ, ਫਿਰ ਸਮਾਪਤੀ, ਕੋਈ ਰਸਤਾ ਖਾਲੀ ਨਾ ਰਵੇ ਜੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਤਿਗੁਰ ਨਾਨਕ, ਸਤਿਗੁਰ ਨਾਨਕ ਜਪੋ। ਸਭ ਤੇ ਵੱਡਾ ਸਤਿਗੁਰ ਨਾਨਕ, ਸਤਿਗੁਰ ਨਾਨਕ, ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਸਤਿਗੁਰ ਨਾਨਕ, ਸਤਿਗੁਰ ਨਾਨਕ, ਸਤਿਗੁਰ ਨਾਨਕ ਬੋਲੋ। ਸਭ ਤੇ ਵੱਡਾ ਸਤਿਗੁਰ ਨਾਨਕ, ਸਤਿਗੁਰ ਨਾਨਕ, ਸਤਿਗੁਰ ਨਾਨਕ। ਕੈਸਾ ਪਾਵੇ, ਜਿਸਕੇ ਸਿਰ ਉਪਰ ਤੂੰ ਸਵਾਮੀ, ਜੋ ਦੁੱਖ ਕੈਸਾ ਪਾਵੇ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੇ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੇ, ਮਰਨਾ ਚੀਤ ਨ ਆਵੇ। ਸਤਿਗੁਰ ਨਾਨਕ, ਸਤਿਗੁਰ ਨਾਨਕ, ਸਤਿਗੁਰ ਨਾਨਕ ਬੋਲੋ ਜੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਤਿਗੁਰ ਨਾਨਕ, ਸਤਿਗੁਰ ਨਾਨਕ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ,
ਸਭ ਤੇ ਵੱਡਾ ਸਤਿਗੁਰ ਨਾਨਕ ਸਤਿਗੁਰ ਨਾਨਕ ਸਤਿਗੁਰ ਨਾਨਕ ਕਰੋ ਕਿਰਪਾ Bye.
नानक धन गुरु नानक धन गुरु नानक धन गुरु नानक सब ते वड्डा सतगुरु नानक सतगुरु नानक सतगुरु नानक बोलो जी बोलो सब ते वड्डा ਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਖੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ ਇਸ ਸੋਹਣੇ ਸਮਾਗਮ ਦੀਆਂ ਸਰਬਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਉੱਥੇ ਬਾਬਾ ਬੱਲੀ ਜੀ ਸਾਰਾ ਹੀ ਪਰਿਵਾਰ ਜੋ ਹਰ ਸਾਲ ਸ਼ੁਕਰਾਨੇ ਵਿੱਚ ਸਮਾਗਮ ਕਰਦੇ ਹਨ ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਧੰਨਵਾਦ ਸਭ ਤੋਂ ਵੱਧ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਹੁਤ ਹੀ ਪਿਆਰੇ ਗੁਰੂ ਨਾਨਕ ਸਾਹਿਬ ਜੀ ਦੇ ਘਰੋਂ ਘਰੋਂ ਵਰਸਾਏ ਸੇਵਾਦਾਰ ਸੱਚਖੰਡ ਵਾਸੀ ਸਰਦਾਰ ਗੁਰਬਖਸ਼ ਸਿੰਘ ਜੀ ਮੌਂਟੂ ਸ਼ਾਹ ਡੈਨ ਕੇਬਲ ਵਾਲੇ ਉਹਨਾਂ ਦਾ ਵੀ ਪਰਿਵਾਰ ਸਰਦਾਰ ਅਵਨੀਤ ਸਿੰਘ ਜੀ ਬੱਚੇ ਉਹਨਾਂ ਦੇ ਜੋ ਆਪਣੇ ਪਿਤਾ ਦੇ ਦੱਸੇ ਮਾਰਗ 'ਤੇ ਚੱਲ ਰਹੇ ਹਨ ਬਹੁਤ ਸਾਰੀ ਸੇਵਾਵਾਂ ਇਸ ਸਮਾਗਮ ਵਿੱਚ ਆਪ ਭੇਟਾ ਕਰਦੇ ਹਨ ਮਹਾਂਪੁਰਖਾਂ ਨੂੰ ਗੁਰੂ ਨੂੰ ਅਰਪਣ ਕਰਦੇ ਹਨ ਸਤਿਗੁਰੂ ਸਾਰੀਆਂ ਸੰਗਤਾਂ ਦੀਆਂ ਸੇਵਾਵਾਂ ਥਾਂ ਪਾਉਣ ਵੀਰ ਇੰਦਰਜੀਤ ਸਿੰਘ ਜੀ ਮੌਂਟੀ ਉਹ ਵੀ ਪਹੁੰਚੇ ਸਤਿਕਾਰਯੋਗ ਸਤਨਾਮ ਸਿੰਘ ਜੀ ਮੱਲੀ ਹੋਰ ਸਾਰੀਆਂ ਸੰਗਤਾਂ ਸਾਰਿਆਂ ਦਾ ਧੰਨਵਾਦ ਫਿਰ ਅੱਗੋਂ ਜਦੋਂ ਸਤਿਗੁਰੂ ਜੀ ਮਹਾਂਪੁਰਖ ਬਖਸ਼ਿਸ਼ ਕਰਨਗੇ ਇੱਥੇ ਲਿਆਉਣਗੇ
ਰਸਨਾ ਨਾਲ ਤੁਹਾਡੇ ਜੋੜੇ ਚਾੜਾਂਗੇ। ਕੀਰਤਨ ਦੀ ਸਮਾਪਤੀ ਹੈ। ਹਰ ਮਹੀਨੇ ਜੋ ਗੁਰੂ ਨਾਨਕ ਫਾਰਮ 'ਤੇ ਸਮਾਗਮ ਹੁੰਦੇ ਨੇ, ਆਉਂਦੇ ਐਤਵਾਰ 29 ਤਰੀਕ, ਜੋ 27 ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਜਾਣਗੇ, 29 ਤਰੀਕ ਭੋਗ ਪੈਣਗੇ, ਅਤੇ 29 ਤਰੀਕ ਐਤਵਾਰ ਆਉਂਦੇ ਦੁਪਹਿਰ ਨੂੰ ਪਾਠਾਂ ਦੇ ਭੋਗਾਂ ਤੋਂ ਬਾਅਦ 1 ਵਜੇ ਤੋਂ ਦੁਪਹਿਰੀ ਸ਼ਾਮ 5 ਵਜੇ ਤੱਕ ਕੀਰਤਨ ਦਰਬਾਰ ਹੋਣਗੇ। ਮਹਾਰਾਜ ਜੀ ਦੇ ਅੰਮ੍ਰਿਤ ਬਚਨ ਵੀ ਸਰਵਣ ਕਰਾਏ ਜਾਣਗੇ। ਆ ਕੇ ਅਸੀਸਾਂ ਦਿਓ ਗੁਰੂ ਨਾਨਕ ਫਾਰਮ 'ਤੇ ਵੀ, ਨਾਲ ਮੈਦਾਨ ਪਰਿਵਾਰ ਨੂੰ ਵੀ ਅਸੀਸਾਂ ਬਖਸ਼ਿਓ। ਸਤਿਗੁਰੂ ਕਿਰਪਾ ਕਰਨ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। 550 ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸਾਰੇ ਮਿਲ ਕੇ ਨਾਮ ਜਪੀਏ। ਹੁਣ ਕੀਰਤਨ ਦੀ ਸਮਾਪਤੀ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਗੁਰੂ ਨਾਨਕ ਸਾਹਿਬ ਦੀ ਪਿਆਰੀ ਸੰਗਤ ਖੋਸ ਬਿਰਾਦਰੀ, ਬਹੁਤ ਸਾਰੀਆਂ ਸੰਗਤਾਂ ਖੋਸ ਬਿਰਾਦਰੀ ਦੀਆਂ ਲੰਡਨ ਵਿੱਚ ਵੀ ਉਹਨਾਂ ਨਾਲ ਦਰਸ਼ਨ ਹੋਏ, ਮੁਲਾਕਾਤ ਹੋਈ। ਇੱਥੇ ਵੀ ਬੜਾ ਸੋਹਣਾ ਗੁਰੂ ਅਮਰਦਾਸ ਮਹਾਰਾਜ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਬਣਾਇਆ ਹੈ। ਸਾਰੀਆਂ ਸੰਗਤਾਂ ਵਧਾਈ ਦੇ ਪਾਤਰ। GSPS ਚੈਨਲ ਵਾਲਿਆਂ ਦਾ ਵੀ ਧੰਨਵਾਦ, Baani.Net ਵਾਲਿਆਂ ਦਾ ਧੰਨਵਾਦ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਅਨੰਦ ਸਾਹਿਬ ਜੀ ਦਾ ਪਾਠ, ਆਓ ਮਿਲ ਕੇ ਅਰਦਾਸ ਹੁਕਮਨਾਮਾ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਓ, ਜਿਹਨਾਂ ਲੰਗਰ ਨਹੀਂ ਛਕਿਆ ਛੱਕ ਕੇ ਜਾਓ। ਰਾਮ ਕਲੀ ਮਹਿਲਾ ਤੀਜਾ ਆਨੰਦ ਕੰਕਣਾ, ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਸਮੁਰਤਾ ਪਾਇਆ ਸਾਰੇ। ਕਹੇ ਨਾਨਕ ਮਨ ਮੇਰੇ ਸਰਦਾਰੋ ਹਰ ਨਾਮ ਹੈ, ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਤਿਗੁਰੇ ਸਭਾ, ਸਦਾ ਸੁਖਸਾਲਾ ਤੇਰੀ ਨਾਮ ਮਨ ਸਾਵੇ, ਨਾਮ ਜਿਤੇ ਮਨ ਸਾਵੇ ਸਤਿਗੁਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ, ਸੁਖ ਮਨ ਵਸਿਆ ਜਿਨ ਇੱਛਾ ਸਭ ਤੋਂ ਜਾਈਆਂ, ਕਹੇ ਨਾਨਕ ਸੁਣੋ ਸੰਤੋਸ਼ ਬੰਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ, ਅਜੇ ਮਨ ਸਬਦ ਦਿਲ ਕਰ ਸਭਾ ਕੇ ਕਰ ਸਭਾ ਕੇ ਸਬਦ ਬਾਜੇ ਕੱਲਾ ਦੇ ਚਲਦਾਰੀਆਂ, ਬਜ ਦੂਤ ਦੁਦ ਵਾਸੀ ਕੀਤੇ ਕਾਲ ਕੰਟਕ ਮਾਰਿਆ, ਕਰਮ ਪਾਇਆ ਤੁਕ ਚਲ ਕੋਸੇ ਨਾਮ ਹਰ ਕੇ ਕਹੀ ਨਾਨਕ ਦੇ ਸਭੋ ਵਾਤ ਕਰ ਅਨਖਦ ਵਾਜੇ, ਪਾਰ ਬ੍ਰਹਮ ਪ੍ਰਪਾਇਆ ਉਤਰੇ ਸਕੇਲ ਵਿਸੂ, ਸੰਤ ਸਾਜਨ ਪਏ ਸਰਸੇ ਪੂਰੇ ਗੁਰਦੇ ਜਾਣੀ, ਬਿਨਵੰਤ ਨਾਨੇ ਗੁਰਚਰ ਲਾਗੇ ਵਾਜੀ ਅੰਧ ਤੂਰੇ, ਬੋਲੋ ਸਤਨਾਮ ਸ੍ਰੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ, ਦੁਵਿਧਾਈ ਦਾ ਆਖੇ ਲੈ ਸਗਲ ਜਗਤ ਚੰਗੀਆਂ ਯਾਂ।
ਚਿਤਰ ਮਧੂਰ ਕਰਮੀ ਆਪ ਆਪਣੀ ਕੇ ਨੇੜੇ ਕੇ ਦੂਰ ਜਿੰਨੀ ਨਾਮ ਦਿਆਇਆ ਕੇ ਮਸ਼ਕਤ ਕਾ ਸਤਿਗੁਰਾਂ ਦਾ ਮਹਾਂਪੁਰਖਾਂ ਦਾ ਸਾਰੀਆਂ ਸੰਗਤਾਂ ਦਾ ਧੰਨਵਾਦ ਵੀਰ ਅਮਰਜੀਤ ਸਿੰਘ ਜੀ ਸ਼ਮਸ਼ੇਰ ਸਿੰਘ ਜੀ ਸਾਰੀਆਂ ਸੰਗਤਾਂ ਹੋਰ ਦੂਰੋਂ ਦੂਰੋਂ ਚੱਲ ਕੇ ਆਈਆਂ ਸਤਿਗੁਰੂ ਸਾਰਿਆਂ ਦੇ ਕਦਮ ਲੇਖੇ ਵਿੱਚ ਲਾਣ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਪਿਆਰ ਸਾਹਿਬ ਬਖਸ਼ਿਓ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।